بسم اللہ الرحمن الرحیم اللہم کن ولیک الحجت ابن الحسن علیہ السلام صلواتک علیہ وعلی آبائہ فی ہذہ الساعۃ وفی کل ساعۃ من ساعۃ اللیل والنہار ولیا وحافظا وقائدا وناصرا ودلیلا وعینا تسکنہ رزقہ وتمتعہ فیہا طویلا یا رب محمد و آل محمد عجل فرج کہم آل محمد بسم اللہ الرحمن الرحیم صلی علی محمد و آل محمد باواز بلند صلوات پڑھو عظیم عبادت کافی مجمع ہے واجب سمجھ کے صلوات تلاوت فرماؤ نعرہ تکبیر سارے بولو نعرہ تکبیر نعرہ رسالت پھر بھی نعرہ رسالت نعرہ حیدری یک زبان کے حد بلند کر کے حیدری حسینیت سارے بولو حسینیت یزیدیت اہل بیت دے ہر دشمن تلانا بارہویں امام دی آمد و سلامتی واسطے اپنے اپنے ٹرے دی قبولیت واسطے اپنے اپنے مرحومین دے درجات دی بلندی واسطے بلند آواز نال سلوات پڑھو دعا ہے چودہ دا کریم اللہ تہاڈا مقدس بارگاہ ٹرے قبول فرماوے امین خیر دعاؤں دی قبولیت دے نام مجلس حسین ماں جی دعا قائم مقام تے قبول نہ ہوئے زوار جعفر حسین دی مجلس چوندی ہے چونکہ بہت بڑا دروازہ ہے محسن انسانیت امام حسین دی بہت بڑی قربانی ہے قبلہ جعفری صاحب چونکہ دا محرم دیگر علی ٹیم اللہ پاک نے بادشاہ حسین خود آکھے حسین تو میرے تے راضی تھی میں تیرے تے راضی ہے ساریاں رضاواں موس نے انسانیت کو دے دیتی ہے یہ ہوندا دروازہ ہے نیت ویکھی جاندی ہے این دروازے تے مالک اللہ بانیان دی محنت قبول فرما بانیان دے جملہ مرحومین دے اللہ درجات بلند فرما جتنا میرے برا امام حسین دی مجلس سے حاضرن اللہ مزید اس طرح پردے سلامت فرما بالخصوص مالک اللہ بادشاہ امام موسیٰ کاظم دی قید صدقے بادشاہ جناب سید الساجدین دی قید صدقے سارے بھائی مالک اللہ عدنان کو رہائی عطا فرما بھی مومن مخصوص مالک اللہ کو رہائی عطا فرما جتنا بیٹھے ہو اپنے واسطے سارے امین رکھو مالک اللہ حسین دے ذکر دے صدقے اس ساریاں کو چودہ دا زوار بڑھا وارث خون حسین بقیت اللہ دا ظہور فرما دعاں دی قبولیت واسطے بلند آواز نال صلوات پڑھو بہت سوڑے رنگ نال ذکر سنتے پیو اس دا بہترین ادر عظیم حسین دی پاک اماں دے ہونے چونکہ میرے بعد میرے استاد محترم پڑھنے وہ مظفر گڑھ چ روانہ ہو گئے ہیں تے جتنا دیر وہ ناس ہیں میں پرساں اجازت میں ذکر پاک شروع کر دیواں بابا بلائی تکلیف کرو اونچی آواز نال سلوات پڑھو یار مجمع زیادہ ہے سلوات دی آواز بہت تھوڑی ہے یار اونچی پڑھو یار مجمع بسم اللہ الرحمن الرحیم صلوات الحمد للہ رب العالمین الصلاۃ والسلام علی من کان نبیا صاحب تاج والمراج
جسم مقدس منور معطر مرفوع منقوش في اللوح والقلم اهني احمد بن المصطفى صلوا ولا فيه وغيره وخليفته وابن امه امير المؤمنين سرا وعلى سيد الجليلات المقدسه طاهره المطهره ولمت العامله المدفون السران والبغز بعد جهران سيدات الرسائل العالمين كبر قلب صلوات چویت رات دیا تھکیا سہڑی جدا شام نے بہر آئیاں کئی راوی لکھ گئے تری پورے میڈیاں سہنی کھڑیا یہ یاد ہے حیا کرو کر رس
ਹਰ ਭਾਈ ਇਹ ਹੱਥ ਬੰਨੀ ਖੜਾ ਹਸਾ ਅੰਦਰ ਆ ਕੇ ਭਾਈ ਜਫਰ ਮੇਰਾ ਘਰੇ ਖੁਦਾ ਦੀ ਕਸਮ ਹੈ ਖੋਦ ਦੇ ਕਲੰਦਰ ਖਾਇਆ ਹੈ ਤੇ ਬੰਦਾ ਜਿਹੜਾ ਬੰਦਾ ਅੱਧਾ ਰਿਹਾਇ ਨਹੀਂ ਕਰ ਸਕਦਾ ਆਦਰ ਸ਼ਿਆ ਰਾਮੇ ਮਾਇਆ ਦਾ ਸ਼ਿਆ ਜੀ ਨੇ ਕਿਉਂ ਮਰ ਕਿਉਂ ਨਹੀਂ ਵੇਂਦੇ ਮੁਹੱਦਾ ਨਾ ਵੇਣ ਪਿਆ ਕਰਦਾ ਨੇ ਮਾਤਮ ਕਰ ਨਹੀਂ ਆਦਾ ਪਿਆ ਹਸਦੇ ਕਿਉਂ ਹੈ
ਵਾਹ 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 ਅੱਛਾ ਮੈਂ ਤੇਰੇ ਨਾਲ ਕਰਾਂ ਝੋਲੀਆਂ ਫੁਲਾ ਮੈਂ ਮੋਹਰ ਦਾ ਮੈਂ ਸੁਣਾਵਾਂ ਬੀਬੀ ਆਦੀ ਯੋ ਸ਼ਾਮੇ ਬੀਬੀ ਆਦੀ ਵਤਕ ਆ ਕਈ ਯੋ ਸ਼ਾਮੇ ਅਲੀ ਦੀ ਇੱਜ਼ਤ ਲਿਖੀ ਦਮਿਸ਼ਕ ਦੇ ਬਾਜ਼ਾਰ ਤਲੀਆਂ ਤੇ ਬੇਚੀਏ ਸਰਤ ਮਾਤਮ ਕੀਤਾ ਬੀਬੀ ਆਦੀ ਕਿਉਂ ਮੈਂ ਕਲੂ ਵਲ ਵਲ ਹਾਏ ਪੁੱਛਦੀ ਮੈਂ ਹੱਥ ਪੜਾਂ ਵੋ ਜਿਵੇਂ ਮੈਂ ਰੁਲੀਆਂ ਬਾਜ਼ਾਰਾਂ ਵਿੱਚ ਜਿਵੇਂ ਰੁਲਣਾ ਕਹਿੰਦੀਆਂ ਦਰਬਾਰ ਪਚਵੇ ਸੀ ਤੁਸੇ ਦਸ ਮਹਾਰਾ ਵਾਲਾ ਸਜਦਾ ਪਚਵੇ ਸੀ ਅੱਲਾ ਗਵਾਏ ਹੁਣ ਦਮਿਸ਼ਕ ਦੇ ਬਾਜ਼ਾਰ ਫੈਜਾਨ ਪਹਿਲਾ ਕਦਮ ਰੱਖਾ ਅਲੀ ਦੀ ਅੱਲਾ ਗਵਾਏ ਪੱਥਰ ਰੱਖੋ ਤੇ ਪੱਥਰ ਰੋਏ ਤੇ ਬਹਾਨ ਸਾਹਨੇ ਅੱਲਾ ਗਵਾਏ ਹੁਣ ਮੇਰੀ ਸ਼ਹਿਰ ਹੁਸੈਨ ਦੇ ਸ਼ਾਹ ਦੇ ਪਾਸ ਦੇਖਾ ਹੈ
ਸੋਹਣਾ ਰੋਣਾ ਹੈ, ਬਹੁਤ ਸੋਹਣੇ ਰੰਗ ਨਾਲ ਨੌਕਰੀ ਬੈਠਾ ਦੇਣਾ, ਕਬਰ ਚ ਪਤਾ ਲੱਗ ਸੀ ਹੁਸੈਨ ਦੇ ਰੋਣ ਦਾ। ਹਾਏ ਬਈ ਜਾਫਰ ਮਰ ਵੇਣਾ ਫਨਾ ਹੈ, ਸੱਚ ਖੜਾ ਤਾਂ ਬਾਬਾ ਹਰ ਬੰਦੇ ਮਰ ਵੇਣਾ, ਬਕਾਏ ਤਾਂ ਸਿਰਫ ਹੁਸੈਨ ਇਬਨੇ ਅਲੀ। ਮੇਰੀ ਜ਼ੁਰਤ ਮੈਂ ਅਲੀ ਹੁਸੈਨ ਦਾ ਬਾਜ਼ਾਰ ਫੜਾ, ਇਹ ਤੇਰੀ ਜ਼ੁਰਤ ਦੇ ਤੂੰ ਬਸ਼ਰ ਹੋ ਕੇ ਬਰਦਾਸ਼ ਕਰੇ, ਬੋਲੋ ਯਾਰ ਨਹੀਂ। ਹਰ ਬੰਦੇ ਬਈ ਜਾਫਰ ਮਰਵਣੇ, ਕਬਰ ਚ ਕੁਰਸੀ ਲੱਗਣੀ ਅਲੀ ਦੀ। ਸੱਚੇ ਜਿਵੇਂ ਬਾਦਸ਼ਾਹ ਅਲੀ ਨਾਲ ਮੁਲਾਕਾਤ ਹੋਵੀ, ਪੈਰਾਂ ਤੇ ਹੱਥ ਰੱਖੇ, ਅਦਬ ਦਾ ਸਰ ਝੁਕਾ ਕੇ ਆਖੇ ਯਾ ਅਲੀ ਆਪ ਇਨਸਾਫ ਨਾਲ ਲਸ, ਤੇਰੀ ਆਲੀਆ ਦੀ ਬਾਜ਼ਾਰ ਕਿਵੇਂ ਗਈ ਆਈ। ਹਾਏ ਮੈਂ ਸਦਕੇ ਥੀਵਾਂ ਤਾਂ ਹੱਕ ਅਦਾ ਹੋ ਸਕਦਾ, ਵਰਨਾ ਨਹੀਂ। ਬਹੁਤ ਸੋਹਣਾ ਸੋਹਣਾ ਵੇ, ਮੇਰੀ ਤਾਂ ਸਾਹ ਸਾਹ ਨਾਲ ਦੁਆ ਹੈ ਇਹ ਸਾਰੀ ਬਰਗਾਹ 'ਤੇ, ਸਾਰੇ ਇਲਾਕੇ, ਸਾਰੀ ਮੁਜ਼ੱਫਰਗੜ੍ਹ ਦੀ ਧਰਤੀ 'ਤੇ ਇਮਾਮ ਹੁਸੈਨ ਦਾ ਬੜਾ ਤਰਸ ਹੈ। ਜ਼ਰਖੇਜ਼ ਮੱਟੀਏ ਰਦਾਰੀ ਪੁਰੰਗ ਹੋ ਗਏ ਸੱਚੇ, ਚੂੰਕਿ ਬਜ਼ੁਰਗ ਬਈ ਜਾਫਰ ਇਹ ਪੜ੍ਹਦੇ ਹੁੰਦੇ ਹਨ ਦੋ ਗੱਲਾਂ, ਪੜ੍ਹਨਾ ਨਮਾਜ਼ ਦਾ ਅਤੇ ਰੋਵਣ ਹੁਸੈਨ ਦਾ। ਇੱਕ ਸਾਹ ਦਾ ਹੀ ਪਤਾ ਨਹੀਂ ਵੇ, ਅਤੇ ਤੁਹਾਡੀ ਮਿਹਨਤ ਕਰਦਾ ਜਿਵੇਂ ਸੁਣਦੇ ਪਿਓ ਖਲੂਸ ਨਾਲ ਹੀ ਮੈਂ ਸੁਣਿਆ ਕਰੋ ਹੁਸੈਨ ਦਾ ਜ਼ਿਕਰ। ਜਿਹੜੇ ਬੰਦੇ ਜਾਫਰੀ ਸਾਹਿਬ ਹੁਸੈਨ ਦੇ ਜ਼ਿਕਰ ਨਾਲ ਦੁੱਖ ਕਰ ਗਏ ਉਹ ਅੱਜ ਹੀ ਬਰਬਾਦ ਹਨ ਅਤੇ ਕਬਰ 'ਚ ਬਰਬਾਦ ਹੋ ਸਕਦੇ। ਸੱਚ ਹੈ ਨਾ ਬਾਬਾ, ਜਿਹੜਾ ਬੰਦਾ ਦਿਲੋਂ ਹੁਸੈਨ ਦਾ ਨੌਕਰ ਹੈ ਉਹਦਾ ਇੱਥੇ ਹੀ ਮੁਕਾਮ ਹੈ, ਅਤੇ ਉਹਦਾ ਕਬਰ ਹੈ ਅਤੇ ਉਹਦਾ ਮਾਸ਼ਰ ਹੈ। ਮੇਰੀ ਦੁਆ ਹੈ ਅੱਲਾ ਬਾਣੀ ਭੋਂ ਦੇਵੇ। ਮੈਂ ਮਸਾਹਿਬ ਤੋਂ ਫੜ ਗਈ ਤਾਂ ਮੈਂ ਆਪਣੇ ਹਿੱਸੇ ਦੀ ਮਿਲ, ਕਿਉਂਕਿ ਮੇਰੇ ਉਸਤਾਦ ਦੀ ਆਮਦ ਹੈ ਤਕਰੀਬਨ ਉਹ ਨਜ਼ਦੀਕ ਹੁਸੈਨ ਦਿਲ ਕਰਦਾ, ਮੈਂ ਉਹਨਾਂ ਦੀ ਆਮਦ 'ਤੇ ਜੇ ਤੱਕ ਉਹ ਨਹੀਂ ਆਉਂਦੇ ਹੇਕ ਜਾਂ ਦੂ ਸ਼ੇਰ ਕਸੀਦੇ ਤੋਂ ਸੁਣਾਵਾਂ ਚਾ, ਅੱਖਾਂ ਸਾਫ ਕਰਕੇ ਸਲਵਾਦ ਪੜੋ ਸਾਰੇ। ਨਹੀਂ ਯਾਰ ਮਜਮਾ ਜ਼ਿਆਦਾ ਹੈ, ਉੱਚੀ ਆਵਾਜ਼ ਨਾਲ ਪੜੋ ਸਲਵਾਦ। ਹਦੀਸ ਏ ਸਕਲੈਨ ਰਸੂਲ, ਆਪਣੀਆਂ ਮਜਲਸਾਂ ਕੋ ਜ਼ੀਨਤ ਦਿਓ ਮੇਰੇ ਭੇਰਾ ਅਲੀ ਦੇ ਜ਼ਿਕਰ ਦਾ। ਕਿਉਂਕਿ ਮੇਰੇ ਹਿੱਸੇ ਦੀ ਮਜਲਿਸ ਹੋ ਗਈ ਹੈ, ਜਾਫਰੀ ਸਾਹਿਬ ਤੁਹਾਡੀ ਦੁਆ ਹੈ, ਤੁਹਾਡੇ ਸਾਹਮਣੇ ਤੁਸੀਂ ਦੁਆਵਾਂ ਕੀਤੀਆਂ, ਇਮਾਮ ਹੁਸੈਨ ਸਾਹਿਬ ਨੂੰ ਇਹ ਥੋੜ੍ਹੀ ਜਿਹੀ ਨੌਕਰੀ ਦਾ ਮੌਕਾ ਦਿੱਤਾ, ਅਤੇ ਦਿਲ ਪਿਆਕਰ ਦੇ ਬਈ ਜਾਫਰ ਇਮਾਮ ਹੁਸੈਨ ਤਾਂ ਕੋਈ ਲਾਂਘੇ ਲਾਏ, ਅੱਲਾ ਤਾਂ ਕੋਈ ਅਰਸਾਂ ਦੇ ਬਖਤ ਲਾਵੇ, ਅੱਲਾ ਮੇਰੀ ਬਾਰਗਾਹ ਕੋ, ਅੱਲਾ ਮੇਰੇ ਅਜ਼ਾਦਾਰਾਂ ਕੋ, ਮੇਰੇ ਇਲਾਕੇ ਦੇ ਲੋਕਾਂ ਕੋ ਬਖਤ ਲਾਵੇ। ਜ਼ਿੰਦਗੀ ਦਰਾਜ਼ ਹੋਵੇ, ਸਾਂਸ ਲੈਤਾ ਹੂੰ ਤੋ ਜੰਨਤ ਕੀ ਹਵਾ ਆਤੀ ਹੈ, ਮੇਰਾ ਅੱਲਾ ਉਹਨਾਂ ਹੱਥਾਂ 'ਤੇ ਉਹਨਾਂ ਆਵਾਜ਼ਾਂ 'ਤੇ ਰਾਮ ਫਰਮਾ, ਮੇਰੇ ਪਹਿਲੇ ਸ਼ਬਦ 'ਤੇ ਬੋਲਣ ਭਾਈ। ਸਾਂਸ ਲੈਤਾ ਹੂੰ ਤੋ ਜੰਨਤ ਕੀ ਹਵਾ ਆਤੀ ਹੈ, ਦਿਲ ਧੜਕਤਾ ਹੈ ਤੋ ਮਾਤਮ ਕੀ ਸਦਾ ਆਤੀ ਹੈ। ਜਬ ਮੈਂ ਮਰ ਕੇ ਕਬਰ ਮੇਂ ਗਿਆ, ਫਰਿਸ਼ਤੋਂ ਨੇ ਮੁਝ ਸੇ ਯੇ ਪੁੱਛਾ, ਕਿਆ ਤੂੰ ਉਠਾਤਾ ਥਾ ਅਲਮ ਕਫਨ ਸੇ ਖੁਸ਼ਬੂ ਏ ਵਫਾ ਆਤੀ ਹੈ। ਸ਼ਾਬਾਸ਼ ਯਾ ਅਲੀ ਅਲੈਹਿ ਸਲਾਮ ਤੋ ਸਲਾਮ, ਖਤਮੇ ਕੁਰਾਨ ਦਾ ਸਵਾਬ ਮੇਰੇ ਹੱਥ ਉੱਚੇ ਉੱਚੇ ਹੈ ਨਹੀਂ। ਜ਼ਿੰਦਗੀ ਦਰਾਜ਼ ਹੋਵੇ, ਸੋਹਣਾ ਸੁਣਦੇ ਬੈਠੇ ਹੋ ਖੁਸ਼ਬੂਲਾ ਫੌਜ ਸਾਹਿਬ, ਦਿਲ ਹੋਵੇ ਤਾਂ ਮੈਂ ਦੋ ਚਾਰ ਸ਼ੇਰ ਕਸੀਦੇ ਦੇ ਪੜਾਂ ਬਾਬਾ, ਪਿਛਲੇ ਮੇਰੇ ਭਾਈ ਬੈਠੇ ਹੋ ਜਿਹੜੇ, ਜ਼ਿੰਦਗੀ ਹੋਵੇ ਜ਼ਿਆਦਾ ਤੇ ਪੜਾਂ ਜਾ ਬਾਬਾ, ਜਿਹਨਾਂ ਦਿਲ ਉੱਚੀ ਆਵਾਜ਼ ਨਾਲ ਸਲਵਾਦ ਪੜੋ। ਗੁਲ ਸਜਣ ਤੇਰੇ ਮੋਹ ਮਾਰ ਵਸਣ ਤੇਰੇ ਪੀ
ਫਕੀਰ ਵੀ ਤੈ ਕੋ ਛੋੜਵੇ ਸਨ ਸ਼ਾਬਾਸ਼ ਸਾਰੇ ਹੈਦਰੀ ਕੋਲ ਸਜਾ ਤੇਰੇ ਨਾ ਕਈ ਤੈ ਕੋ ਬਚਵਾਉਣ ਹੈ ਤੇ ਕੋ ਯਾਦ ਅਲੀ ਵਤੀਆ ਪੰਜ ਲੱਖ ਹੀ ਵੇ ਯਾਰ ਮੇਰੇ ਘਰ ਅੱਜ ਮਾਲਕ ਨਿਆਜ਼ ਦਿੱਤੀ ਪੰਜ ਲੱਖ ਯਾਰ ਨਿਆਜ਼ ਯਾਰ ਮਾਲਕ ਅੱਲਾ ਸਾਡੇ ਸਲਾਮ ਜ਼ਿੰਦਗੀ ਦਰਾਜ਼ ਫਰਮਾਵੇ ਅੱਲਾ ਮੇਰੇ ਭਾਈ ਪੁਰਾਣ ਲਵੇ ਜ਼ਵਾਰ ਜਾਫਰ ਪੂਰੇ ਮੁਲਕ ਦਾ ਸਵਾ ਸਲਾਰ ਇਹ ਕੁਰਾਨ ਦੀ ਕਸਮੇ ਬਗੈਰ ਖੁਸ਼ਾਮਦ ਦੇ ਖੜਾ ਦਾ ਖੁਦਾ ਗਵਾਹ ਜਿੱਥਾ ਗਏ ਆ ਲੋਕ ਪੁੱਛਦੇ ਮਾਲਕ ਇੱਜ਼ਤ ਦਿੱਤੀ ਹੈ ਤੇ ਤੁਸੀਂ ਲਾਲਾ ਦੁਆ ਕਰੋ ਸਾਰੇ ਭੈਰਾਵਾਂ ਕੋ ਤੁਸੀਂ ਦੁਆ ਕਰੋ ਤਰ ਹੱਕ ਬਣਦਾ ਮਾਲਕ ਇਨਾਮ ਕਾਮਯਾਬ ਕਰੇ ਵਤਨ ਵਾਲੇ ਬਗੈਰ ਨਸਰ ਦੇ ਬਗੈਰ ਤੁਲੀ ਦੇ ਮਲੰਗ ਦੀ ਵੇ ਇਤਨਾ ਵਾਲਾ ਸ਼ੇਰ ਪੜਾ ਖੁਦਾ ਦੀ ਕਸਮ ਮੁਸੱਲੇ ਤੇ ਯਾਦ ਆਵੇ ਤਾਂ ਮੇਰੇ ਹੱਕ ਦੀ ਦੁਆ ਕਰੇ ਜ਼ਿੰਦਗੀ ਦਰਾਜ਼ ਹੋਏ ਬਚਨ ਮਰਮਨ ਹੈ ਫਨਾਏ ਕੁਰਸੀ ਅਰੀਜ ਨਬੀ ਹੈ ਸਲਾਹ ਪਿਆਰੇ ਨਾ ਪੀਰ ਰੂਪ ਬਣਾ ਜੇ ਇੱਥੇ ਹੀ ਕੰਮ ਆਵਣੀ ਤੇ ਬਰੋਲ ਦੇ ਮਸ਼ਰ ਕੰਮ ਆਵਣੀ ਸ਼ਾਬਾਸ਼ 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 ਜ਼ਿੰਦਗੀ ਦਰਾਜ਼ ਹੋਏ ਬਗੈਰ ਨਸਰ ਦੇ ਕੁਰਸੀ ਤੇ ਮੌਲਾ ਬਹਾਵਣਾ ਹੈ ਤੇ ਕੋ ਯਾਦ ਅਲੀ ਵਕੀਆ ਵਣਾ ਯਾ ਅਲੀ ਅਲ ਓ ਭਾਈ ਬੇੜੀ ਵਾਲੇ ਨਾਰੇ ਨਾ ਯਾਰ ਸਾਰੇ ਯਾ ਅਲੀ ਅਲ ਸਲਾਤ ਵ ਸਲਾਮ ਅਲਹਮਦੁਲਿਲਾ ਬਾਬਾ ਜਾਨ ਆ ਗਏ ਜਿਨ੍ਹਾਂ ਦੀ ਇੰਤਜ਼ਾਰ ਆਈ ਸਾਰੇ ਇੱਕ ਸਲਵਾਤ ਤਾਂ ਪੜੋ ਚਨਾ ਮੇਰੇ ਬਾਬੇ ਦੀ ਉਮਰ ਤੇ ਯਾਰ ਉੱਚੀ ਪੜੋ ਸਲਵਾਤ ਯਾਰ ਨਿਆਜ਼ ਹੁਸੈਨ ਯਾਰ ਜ਼ਿੰਦਗੀ ਹੋਵੇ ਮਾਲਕ ਇਹਨਾਂ ਦਾ ਸਾਇਆ ਸਾਡੇ ਸਰਾਂ ਤੇ ਹਮੇਸ਼ਾ ਕਾਇਮ ਰੱਖੇ ਅਮੀਨ ਤਾਂ ਖੋਜਾ ਯਾਰ ਮਾਲਕ ਅੱਲਾ ਇਹਨਾਂ ਦੇ ਵਕਤ ਵਿੱਚ ਮਾਲਕ ਮਜ਼ੀਦ ਬੁਲੰਦੀ ਦੇਵੇ ਮਾਲਕ ਅੱਲਾ ਨਜ਼ਰ ਬਦ ਤੋਂ ਬਚਾਵੇ ਸਾਰੇ ਭਾਈ ਹੁਣ ਅਬਾਸ ਨੂੰ ਮਾਲਕ ਮਜ਼ੀਦ ਅਰਸਾਂ ਦੇ ਵਕਤ ਲਾਵੇ ਬਿਸਮਿਲਾ ਸਿੰਧੀ ਹੋਵੇ ਮੈਂ ਜ਼ਿਆਦਾ ਤੇਜ਼ ਹਾਂ ਬਸ ਸਿੰਧੀ ਦਰਾਜ਼ ਬਈ ਇੰਤਜ਼ਾਰ ਖਤਮ ਪੜ ਗਿਆ ਜ਼ਿਆਦਾ ਬਸ ਖਤਮ ਮੈਂ ਗਿਆ ਸਲਾਮ ਕਰਨ ਬਾਬਾ ਜੀ ਖੁਦਾ ਦੀ ਕਸਮ ਹੈ ਅੱਜ ਮੇਰੇ ਬਿਸਮਿਲਾ ਚਾਚੂ ਸਿੰਧੀ ਹੋਵੇ ਜ਼ਵਾਰ ਅਕੀਲ ਖਾਨ ਮਾਲਕ ਜ਼ਿੰਦਗੀ ਦਰਾਜ਼ ਕਰੇ ਬਾਬਾ ਜੀ ਜ਼ਿਆਦਾ ਤੇਜ਼ ਹਾਂ ਬਾਬਾ ਜੀ ਕਦਮਾਂ ਦੇ ਹੱਥ ਰੱਖ ਕੇ ਦੁਆ ਕੀਤੀ ਸਪੈਸ਼ਲ ਅੱਲਾ ਦੀ ਕਸਮ ਹੈ ਮੈਂ ਆਖੇ ਮਰਵਣ ਫਨਾ ਹੈ ਹਰ ਸ਼ੈ ਮੁੱਖ ਬਣੀ ਹੈ ਆਲੇ ਮੁਹੰਮਦ ਅੱਜ ਵੀ ਜ਼ਿੰਦਾਬਾਦ ਕਿਆਮਤ ਤੱਕ ਜ਼ਿੰਦਾਬਾਦ ਰਹਿਣਾ ਖੁਦਾ ਗਵਾਈ ਹੱਥਾਂ ਦੀ ਖੈਰ ਹੋਵੇ ਹਸੇ ਲੋਕ ਸਾਡੇ ਤੇ ਗੱਲਾਂ ਕਰਦੇ ਸ਼ੀਆ ਪਾਗਲ ਕਮਲੇ ਝੱਲੇ ਹੋ ਗਏ ਹਰ ਟਾਈਮ ਅਲੀ ਦੇ ਨਾਮ ਦੀ ਰਿੱਤ ਲਈ ਰਹਿੰਦੇ ਬਹਿਨਤਾ ਦੁਨੀਆ ਦੀ ਮਦਦ ਉੱਠਣਤਾ ਦੁਨੀਆ ਦੀ ਮਦਦ ਇਹਨਾਂ ਨਾਮੇ ਅਲੀ ਆਦਤ ਬਣਾ ਲਈ ਹੈ ਆ ਮੇਰਾ ਕਮਲਾ ਵੀਰ ਦਰਜਾਤ ਬੁਲੰਦ ਹੋਵੇ ਮੇਰੇ ਦਾਦੇ ਉਸਤਾਦ ਮੌਲੀ ਮੁਰੀਦ ਬਾਸ ਲਗਾ ਦੇ ਉਹ ਪੜਾਉਂਦੇ ਆ ਦੁਸ਼ਮਣ ਅਲੀ ਸਾਰਾ ਥਰੇ ਸਰ ਜਾਵੇ ਆਹਾ ਸ਼ਾਬਾ ਸ਼ਾਬਾ ਜਿੰਦੀ ਦਰਾਜ਼ ਹੋਵੇ ਸਾਰੇ ਹੱਥ ਉੱਚੇ ਉੱਚੇ ਹੈ ਦਰੀ ਆ ਮੇਰਾ ਕਮਲਾ ਵੀ ਤਦ ਮੈਂ ਸਮਾਏ ਨਾਰਾ ਸ਼ੀਆਂ ਦੀ
राजी बैठे में मालिक अल्लाह तो रंग लावे इमाम हुसैन तो वजद रखे अद्धा शेर सिर्फ अद्धा शेर मैं बुजुर्गों की याद पढ़ना सिर्फ अद्धा शेर उसके बाद ही को मैं वैर करना दिल हो जे जवान बैठो तारी मर्जी जे मेरे बुजुर्ग बैठो आप तो मैं पढ़ा चा बाबा जी दिल सलवा उची पढ़ो Fire!